अच्छा 70 ले सो माओ ਤਰੇ ਬੰਦੇ ਹੋ ਤੁਸੀਂ ਬਾਲ ਕਿਲੋ ਟਮਾਟਰ ਕਿਲੋ ਬਸਲ ਤੇ ਥੋੜੀਆਂ ਥੋਮ ਦਾਣਿਆਂ ਇਹ ਦਿਓ ਚਾ ਮੈਂ ਤਾਂ ਕੋਈ ਕੈਪਰੀ ਸਾਨੂੰ ਕਿਤੋਂ ਗੇਨੋ ਆਪਣੀ ਰਿਹਾਇਸ਼ ਕਾਸ਼ਮ ਵੇਲੇ ਹੈ ਬਾਜੀ ਹੈ ਕੀ ਤੇ ਕਾਸ਼ਮ ਵੇਲੇ ਖੈਰ ਨਾਲ ਵੇਂਦੇ ਪਿਓ ਹੈ ਤੂੰ ਰਿਸ਼ਤੇਦਾਰਾਂ ਦੇ ਘਰ ਵੇਂਦੇ ਪਿਓ ਅੱਛਾ ਆਪਣਾ ਉਥੇ ਹੀ ਵਹਿਣਾ ਕੈਂਟ ਵਹਿਣਾ ਨਾ ਯਾ ਯਾ ਕੈਂਟ ਵਹਿਣਾ ਹੈ ਅਰੇ ਕੈਂਟ ਕੀ ਕਰਨ ਵਾਲੇ ਪਿਓ ਯਾਰ ਤੂੰ ਆਪਣਾ ਕੰਮ ਕਰ ਰੱਖਿਆ ਚਲਾ ਪਹਿਲੇ ਤੇਰੇ ਸਿਰ ਦਰਦ ਹੈ ਤੇਰੇ ਦਰਦ ਤੇਰੇ ਤੂੰ ਸਾਰੇ ਕੋਲ ਕੋਈ ਨਹੀਂ ਤਬੀਅਤ ਮੇਰੀ ਖਰਾਬ ਹੈ ਲਾਲਾ ਜੀ ਸਿਰ ਚ ਮੇਰੇ ਦਰਦ ਹੈ ਬਲੱਡ ਪ੍ਰੈਸ਼ਰ ਮੇਰਾ ਹਾਈ ਹੈ ਤੰਗ ਤੂੰ ਸਾ ਥਿਨੇ ਪਿਓ ਮੈਨੂੰ ਕੁਝ ਸਮਝ ਨਹੀਂ ਆਂਦੀ ਵਿਚਾਰ ਹਰ ਬੰਦਾ ਪਰੇਸ਼ਾਨ ਹੈ ਲਾ ਹਰ ਬੰਦਾ ਪਰੇਸ਼ਾਨ ਹੈ ਤਾਂ ਗਈ ਹੈ ਪੈਟਰੋਲ ਵਧ ਗਿਆ ਤੇ ਅਸਾਂ ਆ ਜੀ ਕਾਰ ਖੜੀ ਕਰ ਰਹੇ ਆਂ ਅੱਛਾ ਕਾਰ ਸਾਡੇ ਕੋਲੇ ਫੋਰਡ ਨਹੀਂ ਪੀਂਦੀ ਦੱਸੋ ਹੁਣ ਆ ਕੇ ਚੱਲ ਯਾਰ ਰੱਖੇ ਤੇ ਚੱਲੋ ਅਬੂ ਤੇਰਾ ਰੇਟ ਹੀ ਹਾਈ ਨਿਕਲਿਆ ਅੱਜ ਸਿੱਧਾ 70 ਰੁਪਿਆ ਬਸ ਗਰੀਬ ਆਦਮੀ ਦੀ ਕੋਈ ਜ਼ਿੰਦਗੀ ਕੋਈ ਨਹੀਂ ਵੈਸੇ ਤੁਸੀਂ ਆਪ ਇਨਸਾਫ ਕਰੋ ਭਾਈਜਾਨ ਜੇ ਤੁਸੀਂ ਇਹ ਹੁਣ ਪੁੱਲ ਬਰਾਰਾ ਤੂੰ ਕੈਂਟ 70 ਰੁਪਏ ਜ਼ਿਆਦਾ ਹੈ ਪਿਆ ਤੂੰ ਸਾਹ ਦਿਓ ਮੈਂ ਜ਼ੁਲਮ ਕੀਤੇ ਨਾ ਜੀ ਸੀਐਨਜੀ ਨਹੀਂ ਰੱਖਿਆ ਤੁਹਾਡਾ ਯਾਰ ਸੀਐਨਜੀ ਤੇ ਸੀਐਨਜੀ ਕੋਈ ਸਸਤਾ ਹੈ ਮਾਲੀ ਯਾਰ ਥੋੜਾ ਬਹੁਤ ਬੰਦਾ ਕਰੇ ਹੁਣ ਅੱਛਾ ਹੁਣ ਤਾਂ ਰੇਟ ਅਸਾਂ ਮੁਕਾ ਕੀਤੇ ਸੀ ਹੁਣ ਕਹੀਂ ਤੱਕ ਤਕਲੀਫ ਕਰਨਾ ਪੜੇ ਤੂੰ ਯਾਰ ਆਪਣਾ ਕੰਮ ਕੋਈ ਅਗਰ ਪਰੇਸ਼ਾਨੀ ਹੈ ਅਗਰ ਪੈਸੇ ਜ਼ਿਆਦਾ ਲੱਗਦੇ ਤੁਹਾਡੀ ਮਿਹਰਬਾਨੀ ਤੋਂ ਲੈ ਵਜੋ ਇਹ ਰਾਜਾ ਰਕਸ਼ੀ ਵਾਲਾ ਕੋਇ ਵਾਲਾ ਮਲਾਈ ਵਾਲਾ ਤੇ ਆਪਣੀ ਮਰਜ਼ੀ ਵਾਲਾ ਹੈ ਤੇ ਤੁਹਾਡੀ ਮਰਜ਼ੀ ਆਈ ਤੇ ਤੱਕ ਬੁਲਾਏ ਨਹੀਂ ਤਾਂ ਤੱਕ ਬੁਲਾਉਣਾ ਹੀ ਨਾ ਆਈ ਮੈਂ ਕਿਆ ਹਾਲ ਹੈ ਲਾਲਾ ਜੀ ਤਬੀਅਤ ਠੀਕ ਹੈ ਠੱਡ ਬੜੀ ਹੋਈ ਅੱਜ ਕੱਲ੍ਹ ਹੈ ਨਾ ਅੱਜ ਕੱਲ ਟਮਾਟਰਾਂ ਦੇ ਰੇਟ ਦਾ ਪਤਾ ਹੀ ਵੇ ਟਮਾਟਰਾਂ ਦੇ ਰੇਟ ਦਾ ਪਤਾ ਹੀ ਵੇ ਮੈਂ ਰੇੜੀ ਲੈਣਾ ਨਹੀਂ ਨਹੀਂ ਬੰਦਾ ਹੈ ਆਖਿਰ ਰੋਜ਼ਮਰਾ ਦੇ ਇਸਤੇਮਾਲ ਦੀ ਚੀਜ਼ ਹੈ ਨਾ ਬੰਦੇ ਕੋ ਪਤਾ ਹੋਣਾ ਚਾਹੀਦਾ ਵੀ ਟਮਾਟਰ ਕੇ ਭਾਅ ਹਨ ਬਸਲ ਕੇ ਭਾਅ ਹਨ ਮਹਿੰਗੇ ਹੀ ਹੋਵੇ ਸਸਤਾ ਤਾਂ ਕੋਈ ਚੀਜ਼ ਕੋਈ ਨਾ ਸੁਣੇ ਅੱਜ ਕੱਲ ਟਮਾਟਰ ਇੰਡੀਆ ਤੋਂ ਆਉਂਦਾ ਵੇ ਨਹੀਂ ਖੇਤਾਂ ਤੋਂ ਆਉਂਦਾ ਹੈ ਖੇਤਾਂ ਤੋਂ ਆਉਂਦਾ ਇੰਡੀਆ ਤੋਂ ਮੈਂ ਭਾਈ ਸਾਹਿਬ ਅੱਜ 2 ਕਿਲੋ ਟਮਾਟਰ ਤੇ 2 ਕਿਲੋ ਬਸਲ ਗਿਣਨੇ ਨੇ ਚਲੋ ਗਿਣੋ ਗਿਣੋ ਰਸਤੇ ਨਹੀਂ ਗਿਣੋ ਕੋ ਪੈਸੇ ਹੋ ਜਾਂ ਤਾਂ ਗਿਣ ਤੂੰ ਤੁਸੀਂ ਕਮਾਲ ਪੇ ਕਰ ਰਹੇ ਹੋ ਪੈਸੇ ਦੇਨੇ ਹਨ ਅਜੇ ਦੱਸੋ ਤਾਂ ਸਹੀ ਕੋਈ ਕੋਈ ਐਸੀ ਕੁੰਨੀ ਹੈ ਜਿਹੜੀ ਟਮਾਟਰ ਵਸਲਾਂ ਬਗੈਰ ਪੱਕੇ ਆਰੇ ਆਪੇਂ ਕਰਨ ਅਰੇ ਕਹਿ ਦੀ ਸ਼ਾਦੀ ਹੈ ਇਹਨਾਂ ਦੀ ਸ਼ਾਦੀ ਹੈ ਯਾ ਯਾਰ ਸਮਝਾ ਦਿਓ ਹਾਲੀ ਵੀ ਟਾਈਮ ਹੈ ਪਿਆ ਕਰਨੇ ਸ਼ਾਦੀ ਕਰਨੇ ਮਲਿਕ ਸਾਹਿਬ ਯਾਰ ਜੇ ਲੈਣ ਦੀ ਐਸੀ ਤੂੰ ਆਪਣਾ 14 ਫਰਵਰੀ ਕੋ 14 ਫਰਵਰੀ ਕੋ ਯਾ ਵੈਲੈਂਟਾਈਨ ਡੇ ਆਲਰੇਡੀ ਮਾਰ ਇਹ ਅੱਜ ਯਾਨੀ ਕਿ ਬਾਅਦ ਇਹ ਤੋਂ ਬਾਅਦ ਥੋੜੇ ਨਹੀਂ ਰਹਿ ਗਏ ਯਾ ਬਾਅਦ ਜਵਾਰਾ ਥੋੜੇ ਸੀ ਹੁਣ ਮੈਂ ਬੜਾ ਸਮਝਾਇਆ ਮੈਂ ਦਾਦਾ ਲਾਲਾ ਜੀ ਨੂੰ ਸਮਝਾਓ ਸ਼ਾਦੀ ਕੋਈ ਬਹੁਤ ਚੰਗੀ ਸ਼ੈ ਕੋਈ ਨਹੀਂ ਚਲੋ ਸ਼ੌਕ ਪੂਰਾ ਕਰਨ ਦਿਓ ਸੀ ਵਾਲਾ ਤੇ ਆਸਨ ਕਬਰਾਂ ਤੇ ਲਖਸਨ ਖਬਰਾਂ ਆ ਦਿਨ ਜੈ ਲੱਡੂ ਹੈ ਮੋਤੀ ਚੂਰ ਦਾ ਜੈ ਖਾਦਾ ਹੈ ਉਹੀ ਪਛਤਾਇਆ ਜੈ ਨਹੀਂ ਖਾਦਾ ਉਹੀ ਵੀ ਪਛਤਾਇਆ ਵਾਲ ਜਿਹੜੇ ਪਛਤਾਉਣੇ ਹੀ ਹੈ ਜ਼ਰੂਰੀ ਵਾਲ ਖਾ ਕੇ ਪਛਤਾਓ ਖਾਉਣਾ ਤਾਂ ਬਹੁਤ ਸੀ ਨਾ ਭਾਈ